सत श्री अकाल जी, थोड़ा स्वागत है जी चैनल जुगलू एजुकेशन विच। अज दी वीडियो च आपां गल करांगे फ्लूएंसी दी भी अंग्रेजी बोलण समय असीं बिना अटके किवें बोल सकदे आ, की तरीका गा, असीं की करिए भी हुण असीं लिखता वधिया लैने आ, सानूं वधिया पढ़नी भी आउंदी आ, पर बोलण वेले गल जी नहीं बनदी। फ्लूएंसी किवें आऊगी उहदे वास्ते आपां इह काम करने ने। सब तो पहला काम इह आ भी देखो अजकल सोशल मीडिया का जमाना है ना, असी फेसबुक इंस्टा स्नैपचैट पता नहीं की कुछ चला लैने आ, यूट्यूब हो गया, सारा कुछ यूज़ करते हैं। ਆਪਾਂ सोशल मीडिया ਤੇ ਕੀ ਕਰਦੇ ਹੁੰਦੇ ਇੱਕ ਕੰਮ ਹੁੰਦਾ, ਆਪਾਂ ਸ਼ਾਰਟ ਵੀਡੀਓਜ਼ ਦੇਖ ਲੀਆਂ, ਅੱਜ ਕੱਲ੍ਹ ਰੀਲਸ ਦਾ ਬੜਾ ਜ਼ਮਾਨਾ ਚੱਲਿਆ ਹੈ ਨਾ, ਰੀਲਸ ਦੇਖ ਲੀਆਂ ਜਾਂ ਹੋਰ ਕਾਮੇਡੀ ਵੀਡੀਓਜ਼ ਦੇਖ ਲੀਆਂ, ਆਪਾਂ ਉਹ ਦੇਖੀ ਜਾਂਦੇ ਹੁੰਦੇ ਆ ਬੈਠੇ। ਅੱਜ ਕੱਲ੍ਹ ਸਾਨੂੰ ਲੌਂਗ ਵੀਡੀਓਜ਼ ਦਾ ਦੇਖਣਾ ਪਸੰਦ ਨਹੀਂ ਸੀ, ਛੋਟੀਆਂ ਛੋਟੀਆਂ ਜਿਹੀਆਂ ਦੇਖਦੇ ਹੁੰਦੇ ਆ, ਦੇਖ ਕੇ ਚਲੋ ਮਨੋਰੰਜਨ ਜਿਹਾ ਹੋ ਜਾਂਦਾ। ਠੀਕ ਹੈ ਜੀ, ਹੁਣ ਦੇਖੋ ਇਹ ਚੀਜ਼ ਵੀ ਸਾਡੇ ਵਾਸਤੇ ਜ਼ਰੂਰੀ ਹੈ ਵੀ ਅਸੀਂ ਸਾਰੇ ਦਿਨ ਦੀ ਆਪਦੀ ਥਕਾਨ ਜੀ ਦੂਰ ਕਰਨੀ ਹੈ ਨਾ, ਚਲੋ ਆਪਾਂ ਰਿਲੈਕਸ ਜੇ ਹੋ ਜਾਂਦੇ ਹਾਂ, ਪਰ ਆਪਾਂ ਥੋੜ੍ਹਾ ਜਿਹਾ ਸਮਾਂ ਉਸ ਚੀਜ਼ ਨੂੰ ਦੇ ਕੇ ਉਦੋਂ ਬਾਅਦ ਜੇ ਆਪਾਂ ਆਪਣੀ ਕੋਸ਼ਿਸ਼ ਇਹ ਕਰ ਲਈਏ ਵੀ ਆਪਣੀ ਸੋਸ਼ਲ ਮੀਡੀਆ ਨੂੰ ਆਪਾਂ ਅੰਗਰੇਜ਼ੀ ਵੱਲ ਨੂੰ ਮੋੜ ਲਈਏ, ਹੈ ਨਾ, ਆਪਾਂ ਇੱਕ ਤੀਰ ਨਾਲ ਦੋ ਸ਼ਿਕਾਰ ਹੀ ਕਰ ਲਈਏ। ਆਪਾਂ ਅੰਗਰੇਜ਼ੀ ਵਾਲੀਆਂ ਰੀਲਸ ਦੇਖ ਲਿਆ ਕਰੀਏ, ਸ਼ਾਰਟ ਵੀਡੀਓਜ਼ ਅੰਗਰੇਜ਼ੀ ਦੀਆਂ ਦੇਖ ਲਿਆ ਕਰੀਏ, ਉਹ 'ਚੋਂ ਸਰਚ ਮਾਰ ਲਿਆ ਕਰੀਏ, ਉਹ ਦੇਖ ਲਿਆ ਕਰੀਏ, ਅਤੇ ਜਿਹੜੇ ਅੰਗਰੇਜ਼ੀ ਸਿਖਾਉਣ ਵਾਲੇ ਪੇਜ ਨੇ, ਚਾਹੇ ਇੰਸਟਾਗ੍ਰਾਮ ਆ ਚਾਹੇ ਫੇਸਬੁੱਕ ਆ, ਬੜੇ ਪੇਜਿਸ ਮਿਲ ਜਾਣਗੇ ਹੈ ਨਾ, ਉਹਨਾਂ ਨੂੰ ਫੋਲੋ ਕਰ ਲਈਏ। ਜਾਂ ਜਿਵੇਂ ਵੋਕੈਬ ਸਿਖਾਉਣ ਵਾਲੇ ਪੇਜ ਨੇ, ਸਾਨੂੰ ਅੱਡ ਅੱਡ ਅੰਗਰੇਜ਼ੀ ਸਿਖਾਉਣ ਵਾਲੇ ਪੇਜ ਸਾਨੂੰ ਬੜੇ ਮਿਲ ਜਾਣਗੇ, ਕੋਈ ਕਿਸ ਤਰ੍ਹਾਂ ਸਿਖਾ ਰਿਹਾ ਕੋਈ ਕਿਸ ਤਰ੍ਹਾਂ ਸਿਖਾ ਰਿਹਾ, 3-4 ਉਹ ਫੋਲੋ ਕਰਕੇ ਰੱਖ ਲਈਏ। ਹਰ ਰੋਜ਼ ਨਵਾਂ ਸ਼ਬਦ ਵੀ ਸਿੱਖ ਲਿਆ ਕਰੀਏ, ਉਹਦੇ 'ਤੇ ਜੋ ਕੋਈ ਆਰਟੀਕਲ ਨਵਾਂ ਜਾਂ ਨਵੀਂ ਚੀਜ਼ ਆਊਗੀ ਅੰਗਰੇਜ਼ੀ ਸਿਖਾਉਣ ਵਾਲੀ, ਉਹ ਸਿੱਖ ਲਿਆ ਕਰਾਂਗੇ ਆਪਾਂ, ਹੈ ਨਾ। ਦੇਖੋ ਸੋਸ਼ਲ ਮੀਡੀਆ ਨੂੰ ਥੋੜ੍ਹਾ ਜਿਹਾ ਇੱਧਰ ਨੂੰ ਘੁਮਾਉਣਾ ਆਪਾਂ, ਨਾਲੇ ਤਾਂ ਆਪਣਾ ਮਨੋਰੰਜਨ ਹੋ ਜਾਇਆ ਕਰੂ। ਦੇਖੋ ਆਪਾਂ ਦੇਖਣੀਆਂ ਤਾਂ ਉਹ 'ਚ ਵੀ ਕਾਮੇਡੀ ਵੀਡੀਓਜ਼ ਹੀ ਨੇ, ਰੀਲਸ ਦੇਖਾਂਗੇ, ਪਰ ਉਹ ਆਪਾਂ ਅੰਗਰੇਜ਼ੀ 'ਚ ਦੇਖ ਲਿਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ ਉਹਨਾਂ ਨੂੰ ਸਮਝਣ ਦੀ। ਜਿਹੜੇ ਨੇਟਿਵ ਸਪੀਕਰਸ ਨੇ ਉਹਨਾਂ ਨੂੰ ਫੋਲੋ ਕਰ ਲਓ। ਦੇਖੋ ਸਾਡੇ ਹੈ ਨਾ ਫੇਵਰੇਟ ਬੰਦੇ ਹੁੰਦੇ ਨੇ ਵੀ ਯਾਰ ਆਹ ਬੰਦਾ ਮੇਰਾ ਫੇਵਰੇਟ ਆ, ਉਹ ਬੰਦਾ ਮੇਰਾ ਫੇਵਰੇਟ ਆ, ਉਹਨਾਂ ਨੂੰ ਫੋਲੋ ਕਰ ਲਓ ਜਿਹੜੇ ਇੰਟਰਨੈਸ਼ਨਲ ਸੈਲੀਬ੍ਰਿਟੀਜ਼ ਨੇ, ਕਿਉਂਕਿ ਉਹ ਸਾਰਾ ਕੁਝ ਜੋ ਸਟੇਟਸ ਪਾਉਂਦੇ ਆ ਉਹ ਇੰਗਲਿਸ਼ 'ਚ ਪਾਉਂਦੇ ਨੇ, ਉਹਨਾਂ ਨੂੰ ਪਤਾ ਵੀ ਇੰਗਲਿਸ਼ ਇੰਟਰਨੈਸ਼ਨਲ ਲੈਂਗੁਏਜ ਆ, ਸਾਰਿਆਂ ਨੂੰ ਸਮਝ ਆ ਜੂ, ਉਹ ਸਟੇਟਸ ਉਹ 'ਚ ਪਾਉਂਦੇ ਆ, ਵੀਡੀਓ ਉਹ 'ਚ ਬਣਾਉਂਦੇ ਆ, ਜੇ ਕੋਈ ਉਹ ਨਾ ਅਨਾਊਂਸਮੈਂਟ ਕਰਦੇ ਆ ਉਹ ਵੀ ਇੰਗਲਿਸ਼ 'ਚ ਕਰਦੇ ਆ। ਆਪਾਂ ਉਹਨਾਂ ਨੂੰ ਫੋਲੋ ਕਰ ਲਈਏ ਅਤੇ ਉਹਨਾਂ ਨੂੰ ਆਪਾਂ ਸੁਣਿਆ ਕਰੀਏ, ਉਹਨਾਂ ਨੇ ਜੋ ਲਿਖਿਆ ਉਹ ਪੜ੍ਹਿਆ ਕਰੀਏ, ਉਹਨੂੰ ਫੋਲੋ ਕਰਿਆ ਕਰੀਏ। ਦੇਖੋ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਅਸੀਂ ਕਰ ਸਕਦੇ ਹਾਂ, ਸਾਡੇ ਹੱਥ 'ਚ ਹੀ ਆ। ਸਾਨੂੰ ਪਤਾ ਹੁਣ ਅਸੀਂ ਅੰਗਰੇਜ਼ੀ ਸਿੱਖਣ ਦੇ ਰਾਹ 'ਤੇ ਚੱਲੇ ਹੋਏ ਹਾਂ, ਅਸੀਂ ਅੰਗਰੇਜ਼ੀ ਸਿੱਖ ਰਹੇ ਹਾਂ, ਤਾਂ ਆਪਾਂ ਕਰ ਲਿਆ ਕਰੀਏ, ਕਿੱਡੀ ਕੁ ਗੱਲ ਆ। ਕਿਉਂਕਿ ਜੇ ਆਪਾਂ ਇਹ ਕਰ ਲਾਂਗੇ ਹੈ ਨਾ, ਸੋਨੇ 'ਤੇ ਸੁਹਾਗਾ ਹੋ ਜਾਣਾ, ਸਾਡੀ ਸਪੀਡ ਆ ਉਹ ਤੇਜ਼ ਹੋ ਜਾਣੀ ਆ। ਦੇਖੋ ਫਲੂਐਂਸੀ ਸਾਡੇ 'ਚ ਤਾਂ ਹੀ ਆਊਗੀ ਜੇ ਅਸੀਂ ਦੂਜੇ ਬੰਦੇ ਨੂੰ ਉਹ ਚੀਜ਼ਾਂ ਬੋਲਦੇ ਸੁਣਾਂਗੇ। ਜਦੋਂ ਅਸੀਂ ਦੂਜਿਆਂ ਨੂੰ ਬੋਲਦੇ ਸੁਣਾਂਗੇ, ਜਿਹੜੇ ਨੇਟਿਵ ਸਪੀਕਰਸ ਨੇ, ਸਾਡੇ ਦਿਮਾਗ 'ਚ ਸੇਵ ਹੋ ਜਾਣਗੇ ਉਹ ਸ਼ਬਦ, ਉਹ ਵਾਕ ਸੇਵ ਹੋਣ ਲੱਗ ਜਾਣਗੇ। ਦਿਮਾਗ ਆਪਣਾ ਸਪੰਜ ਵਰਗਾ ਹੁੰਦਾ, ਜਿਵੇਂ ਉਹ ਪਾਣੀ ਨੂੰ ਸੋਕਦੀ ਹੈ ਨਾ ਸਪੰਜ, ਐਂ ਵਿੱਚ ਉਹਦੇ ਪਾਣੀ ਇਕੱਠਾ ਹੋ ਜਾਂਦਾ, ਨਿਚੋੜ ਕੇ ਕੱਢ ਕੇ ਦੇਖੀ ਇੰਨਾ ਨਿਕਲ ਜਾਂਦਾ, ਪਤਾ ਲੱਗਦਾ ਨਹੀਂ, ਉਵੇਂ ਆ, ਪਤਾ ਸਾਨੂੰ ਲੱਗਦਾ ਨਹੀਂ, ਪਰ ਸਾਡੇ ਦਿਮਾਗ 'ਚੋਂ ਸੇਵ ਹੋ ਰਹੇ ਹੁੰਦੇ ਨੇ ਸਾਰੇ। ਜਿੰਨਾ ਜਿੰਨਾ ਅਸੀਂ ਸੁਣਾਂਗੇ, ਆਪਦਾ ਦਿਮਾਗ ਖਪਾਵਾਂਗੇ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਓਨੀ ਸਾਡੀ ਜਿਹੜੀ ਅੰਗਰੇਜ਼ੀ 'ਤੇ ਕਮਾਂਡ ਆ ਉਹ ਵੱਧਦੀ ਜਾਂਦੀ ਆ। ਠੀਕ ਹੈ ਜੀ, ਸੋਸ਼ਲ ਮੀਡੀਆ ਨੂੰ ਆਪਾਂ ਲੈ ਆਏ ਅੰਗਰੇਜ਼ੀ ਵਾਲੇ ਪਾਸੇ, ਉੱਧਰੋਂ ਵੀ ਸਿੱਖਣਾ ਸ਼ੁਰੂ ਕਰਤਾ। ਆਪਾਂ ਕਹਿ ਲਓ ਆਪਾਂ ਸੋਸ਼ਲ ਮੀਡੀਆ ਤੋਂ ਇੱਕ ਪੋਜ਼ੀਟਿਵ ਕੰਮ ਲੈਣਾ ਸ਼ੁਰੂ ਕਰਤਾ ਵੀ ਹਾਂ ਸੋਸ਼ਲ ਮੀਡੀਆ ਸਾਡੀ ਗਰੋਥ ਦੇ ਵਿੱਚ ਵਾਧਾ ਕਰ ਰਿਹਾ। ਓਕੇ ਹੋ ਗਿਆ ਜੀ। ਹੁਣ ਦੂਜੇ ਨੰਬਰ 'ਤੇ ਆ ਗਿਆ ਸਾਡੇ ਕੋਲੇ ਪੌਡਕਾਸਟ। ਇਹ ਅੱਜ ਦੇ ਜ਼ਮਾਨੇ ਦੇ ਰੇਡੀਓ ਹੀ ਨੇ, ਹੈ ਨਾ, ਜਿਵੇਂ ਪਹਿਲਾਂ ਆਪਾਂ ਰੇਡੂਆ ਸੁਣਦੇ ਹੁੰਦੇ ਸੀ, ਉਵੇਂ ਇਹ ਅੱਜ ਦੇ ਰੇਡੂਏ ਨੇ। ਇਹ ਕੀ ਹੁੰਦਾ, ਸਾਡੇ ਕੋਲ ਆਡੀਓ ਹੁੰਦੀ ਆ, ਆਪਾਂ ਸੁਣਾਂਗੇ। ਜਿਹੜੇ ਇੰਗਲਿਸ਼ ਸਪੀਕਰਸ ਹੁੰਦੇ ਆ ਉਹਨਾਂ ਦੇ ਪੌਡਕਾਸਟ ਸੁਣੋ। ਸਾਨੂੰ ਅੱਜ ਕੱਲ੍ਹ ਬੜੇ ਪਲੇਟਫਾਰਮ ਮਿਲ ਜਾਣਗੇ ਜਿੱਥੋਂ ਅਸੀਂ ਇਹਨਾਂ ਨੂੰ ਸੁਣ ਸਕਦੇ ਹਾਂ, ਪਤਾ ਹੀ ਨਹੀਂ ਕਿੰਨੀਆਂ ਕੁ ਐਪਸ ਆ ਗਈਆਂ, ਡਾਊਨਲੋਡ ਕਰਕੇ ਉਹ 'ਚ ਪੌਡਕਾਸਟ ਪਏ ਨੇ, YouTube 'ਤੇ ਵੀ ਪਏ ਹੁੰਦੇ ਨੇ, ਉਹਨਾਂ ਨੂੰ ਸੁਣਿਆ ਕਰੀਏ ਆਪਾਂ। ਦੇਖੋ ਅਸੀਂ ਇੱਕ ਬੜਾ ਵਧੀਆ ਕੰਮ ਕਰਨਾ, ਅਸੀਂ ਸਾਰੇ ਜਾਣੇ ਦਿਨ 'ਚ ਪਤਾ ਨਹੀਂ ਕਿੰਨਾ ਕੁ ਸਫ਼ਰ ਕਰ ਦਿੰਦੇ ਹਾਂ, ਬੱਸ 'ਤੇ ਜਾਂਦੇ ਹਾਂ, ਕਾਰ 'ਤੇ ਜਾਂਦੇ ਹਾਂ, ਹੈ ਨਾ, ਟ੍ਰੇਨ 'ਤੇ ਜਾਂਦੇ ਹਾਂ, ਜਿਸ ਚੀਜ਼ 'ਤੇ ਮਰਜ਼ੀ ਜਾਈ ਜਾਂਦੇ ਹਾਂ। ਦੇਖੋ ਆਪਾਂ ਉਸ ਸਫ਼ਰ ਕਰਦੇ ਸਮੇਂ ਆਸੇ ਪਾਸੇ ਦੀਆਂ ਫਜ਼ੂਲ ਗੱਲਾਂ ਵੱਲ, ਫਜ਼ੂਲ ਚੀਜ਼ਾਂ ਦੇਖਣ ਦੀ ਬਜਾਏ ਜੇ ਆਪਾਂ ਪੌਡਕਾਸਟ ਸੁਣਿਆ ਕਰੀਏ ਨਾ, ਤਾਂ ਦੇਖਿਓ ਕਿੰਨਾ ਫਰਕ ਪੈਣਾ ਅੰਗਰੇਜ਼ੀ 'ਚ। ਆਪਾਂ ਅੰਗਰੇਜ਼ੀ ਦੇ ਪੌਡਕਾਸਟ ਸੁਣਨੇ ਨੇ ਅਤੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨਾ ਵੀ ਇਹ ਕੀ ਬੋਲ ਰਹੇ ਨੇ। ਕੋਈ ਵੀ ਵਿਸ਼ਾ ਲੈ ਲਓ ਜਿਹੜਾ ਸਾਡਾ ਪਸੰਦੀਦਾ, ਜਿਵੇਂ ਆਪਾਂ ਹੈ ਨਾ ਸੋਸ਼ਲ ਮੀਡੀਆ 'ਤੇ ਫੋਲੋ ਕਰਾਂ, ਸਾਡਾ ਕੋਈ ਪਸੰਦੀਦਾ ਫੇਵਰੇਟ ਕ੍ਰਿਕਟਰ ਆ, ਕੋਈ ਫੁੱਟਬਾਲਰ ਆ, ਕੋਈ ਹੋਰ ਐਕਟਰ ਆ, ਉਹਨੂੰ ਆਪਾਂ ਫੋਲੋ ਕਰ ਲਿਆ। ਉਵੇਂ ਹੀ ਆਪਾਂ ਪੌਡਕਾਸਟ ਜਿਹੜੇ ਸਾਡੇ ਫੇਮਸ ਬੰਦੇ ਨੇ, ਜਿਹਨਾਂ ਨੂੰ ਅਸੀਂ ਜਾਣਦੇ ਹਾਂ, ਜਾਂ ਇੰਗਲਿਸ਼ ਸਪੀਕਰਸ ਨੇ, ਉਹਨਾਂ ਦੀਆਂ ਸੁਣ ਲਓ। ਉਹਨਾਂ ਵੱਲੋਂ ਜੋ ਬਣਾਏ ਹੁੰਦੇ ਨੇ ਉਹਨਾਂ ਨੂੰ ਸੁਣੋ, ਧਿਆਨ ਨਾਲ ਸਮਝੋ ਵੀ ਇਹ ਕੀ ਕਹਿਣਾ ਚਾਹੁੰਦੇ ਨੇ, ਵੀ ਹਾਂ ਯਾਰ ਮੈਨੂੰ ਪੱਲੇ ਜੇ ਪੈ ਰਿਹਾ।
ਉਹਨਾਂ ਦੇ ਸ਼ਬਦ ਉਹਨਾਂ ਦੇ ਵਾਕ ਸਾਡੇ ਦਿਮਾਗ 'ਚ ਸੇਵ ਹੋਣੇ ਸ਼ੁਰੂ ਹੋ ਜਾਣਗੇ। ਇਹ ਕੰਮ ਕਰਨਾ ਆਪਾਂ। ਤੀਜਾ ਕੰਮ ਆਪਾਂ ਕਰਨਾ, ਦੇਖੋ ਸਾਨੂੰ ਪਤਾ ਹੈ ਨਾ, ਸਾਨੂੰ ਯਾਰ ਆਹ ਬੰਦਾ ਬਾਹਲਾ ਪਸੰਦ ਆ, ਉਹਦੇ ਇੰਟਰਵਿਊ ਸੁਣੋ ਇੰਗਲਿਸ਼ 'ਚ, ਉਹਦੇ ਸਪੀਚ ਸੁਣੋ, ਉਹਦਾ ਭਾਸ਼ਣ ਸੁਣੋ ਅੰਗਰੇਜ਼ੀ 'ਚ। ਜੇ ਸਾਨੂੰ ਸ਼ੁਰੂ ਤੇ ਸੁਣਦੇ ਹੋਏ ਬਾਹਲੀ ਦਿੱਕਤ ਆਉਂਦੀ ਹੈ ਵੀ ਜਮੀ ਪੱਲੇ ਨਹੀਂ ਪੈਂਦਾ, ਤਾਂ ਸਬਟਾਈਟਲਸ ਨਾਲ ਸੁਣ ਲਿਆ ਕਰੋ, ਸਬਟਾਈਟਲਸ ਆਨ ਕਰ ਲਿਆ ਕਰੋ। ਸਬਟਾਈਟਲਸ ਕੀ ਹੁੰਦਾ, ਜਦੋਂ ਉਹ ਜਿਹੜਾ ਬੰਦਾ ਬੋਲ ਰਿਹਾ, ਜਿਵੇਂ ਉਹਨੇ ਕਹਿਤਾ ਆਈ ਐਮ ਪਲੇਇੰਗ, ਉਹ ਹਨਾ ਥੱਲੇ ਵੀ ਆਈ ਐਮ ਪਲੇਇੰਗ ਲਿਖਿਆ ਆ ਜਾਊਗਾ ਅੰਗਰੇਜ਼ੀ 'ਚ, ਸਾਨੂੰ ਪੜਕਦੇ ਨੇ ਸਮਝ ਆ ਜਾਊ ਵੀ ਇਹਨੇ ਆਹ ਕਿਹਾ ਸੀ। ਬਾਅਦ 'ਚ ਚਾਹੇ ਸਬਟਾਈਟਲਸ ਆਫ ਕਰਕੇ ਸੁਣ ਲਿਆ ਕਰੋ। ਇੱਕ ਵਾਰੇ ਤੋਂ ਆਪਾਂ ਸਟਾਰਟਿੰਗ 'ਚ ਹੈਲਪ ਲੈ ਸਕਦੇ ਹਾਂ। ਉਹਨੇ ਕੋਈ ਭਾਸ਼ਣ ਦਿੱਤਾ ਉਹ ਸੁਣ ਲਈਏ। ਦੇਖੋ ਬੜੇ ਅੱਜ ਕੱਲ੍ਹ ਸ਼ੋਜ਼ ਆਉਂਦੇ ਨੇ ਅੰਗਰੇਜ਼ੀ ਵਾਲੇ ਹੈ ਨਾ, ਉਹਨਾਂ ਨੂੰ ਅਸੀਂ ਸੁਣ ਲਿਆ ਕਰੀਏ, ਜਾਂ ਭਾਸ਼ਣ ਆ ਜਿਵੇਂ ਟੈਡੈਕਸ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਭਾਸ਼ਣ ਨੇ ਅੰਗਰੇਜ਼ੀ ਦੇ, ਉਹ ਸੁਣ ਲਿਆ ਕਰੀਏ। ਨਾਲੇ ਤਾਂ ਸਾਨੂੰ ਉਹਦੇ 'ਚ ਜਾਣਕਾਰੀ ਮਿਲਦੀ ਆ, ਨਾਲੇ ਅਸੀਂ ਅੰਗਰੇਜ਼ੀ ਸੁਣਦੇ ਹਾਂ, ਸਾਡੀ ਅੰਗਰੇਜ਼ੀ ਇੰਪਰੂਵ ਹੁੰਦੀ ਆ ਹੈ ਨਾ। ਦੋਨੇ ਕੁਛ ਹੀ ਹੋ ਗਿਆ, ਇੱਕ ਤੀਰ ਨਾਲ ਇੱਥੇ ਵੀ ਦੋ ਸ਼ਿਕਾਰ ਹੀ ਹੋਈ ਜਾਂਦੇ ਆ। ਸਾਨੂੰ ਸਿੱਖਣਯੋਗ ਚੀਜ਼ਾਂ ਵੀ ਮਿਲ ਰਹੀਆਂ ਨੇ ਸੁਣਨ ਨੂੰ ਹੈ ਨਾ। ਸਪੀਚ ਸੁਣ ਲਏ, ਇੰਟਰਵਿਊਜ਼ ਸੁਣ ਲਈਆਂ, ਚਲੋ ਜੀ। ਚਾਹੇ ਤਾਂ ਜਿਹੜੇ ਫੇਮਸ ਬੰਦੇ ਨੇ ਜਾਂ ਜਿਹੜੇ ਸਾਡੇ ਫੇਵਰੇਟ ਨੇ ਉਹਨਾਂ ਦਾ ਸੁਣ ਲਓ, ਚਾਹੇ ਜੇ ਕੋਈ ਸਾਡਾ ਫੇਵਰੇਟ ਸਬਜੈਕਟ ਆ ਹੈ ਨਾ, ਉਹ ਚੱਕ ਲਓ, ਉਹਦੇ 'ਤੇ ਸੁਣ ਲਓ। ਪੌਡਕਾਸਟ, ਇੰਟਰਵਿਊ, ਸਪੀਚਿਸ, ਜਿੰਨਾ ਮਰਜ਼ੀ ਕੁਛ ਕਰ ਲਓ, ਸਾਡੇ ਹੱਥ 'ਚ ਆਏ। ਪਰ ਆਪਾਂ ਕੀ ਕਰਨਾ, ਵੱਧ ਤੋਂ ਵੱਧ ਸੁਣਨਾ ਗਾ। ਇਹ ਚੀਜ਼ਾਂ ਨੂੰ ਆਪਾਂ ਆਪਦੇ ਰੂਟੀਨ 'ਚ ਲੈ ਕੇ ਆਉਣਾ। ਜੇ ਆਪਾਂ ਇਹਨਾਂ ਨੂੰ ਆਪਦੇ ਰੂਟੀਨ 'ਚ ਲੈ ਆਏ ਤਾਂ ਦੇਖਿਓ ਕਿੰਨਾ ਜ਼ਿਆਦਾ ਫਰਕ ਪੈਣਾ ਅੰਗਰੇਜ਼ੀ ਜਦੋਂ ਅਸੀਂ ਬੋਲਿਆ ਕਰਾਂਗੇ, ਕਿਉਂਕਿ ਉਹ ਸ਼ਬਦ ਸਾਡੇ ਦਿਮਾਗ 'ਚ ਸੇਵ ਹੋਏ ਨੇ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ, ਦੇਖੋ ਇੱਕ ਵੀਡੀਓ 'ਚ ਆਪਾਂ ਤੁਹਾਨੂੰ ਦੱਸਿਆ ਸੀ ਵੀ ਅਸੀਂ ਇਹਨਾਂ ਨੂੰ ਫੋਲੋ ਵੀ ਕਰ ਸਕਦੇ ਹਾਂ। ਮੰਨ ਲਓ ਇਹ ਬੰਦੇ ਨੇ ਨਾ ਕੋਈ ਲੈਕਚਰ ਦਿੱਤਾ, ਇਹਨੇ 10 ਲਾਈਨਸ ਬੋਲਤੀਆਂ, ਆਪਾਂ ਉਹ 10 ਨੋਟ ਕਰ ਲਈਆਂ। ਉਦੋਂ ਬਾਅਦ ਆਪਾਂ ਇਹਨੂੰ ਸੁਣਿਆ ਵੀ ਹਾਂ ਇਹਨੇ ਐਂ ਬੋਲਿਆ ਸੀ। ਉਦੋਂ ਬਾਅਦ ਆਪ ਉਹ 10 ਲਾਈਨਸ ਬੋਲ ਕੇ ਦੇਖੋ, ਇੱਕ ਰਜਿਸਟਰ ਲੈ ਲਓ ਤੇ ਨੋਟ ਕਰ ਲਓ, ਫਿਰ ਉਹ 10 ਲਾਈਨਸ ਆਪ ਬੋਲ ਕੇ ਦੇਖੋ ਵੀ ਦੇਖੋ ਮੈਂ ਇਹਦੇ ਵਾਂਗੂ ਬੋਲ ਰਿਹਾ। ਉਹਨੂੰ ਕਾਪੀ ਕਰੋ, ਕੋਈ ਚੱਕਰ ਨਹੀਂ। ਜੇ ਸਾਨੂੰ ਪ੍ਰੈਕਟਿਸ ਕਰਨ ਵਾਲਾ ਨਾਲ ਨਹੀਂ ਮਿਲਿਆ, ਅਸੀਂ ਇਕੱਲੇ ਹੀ ਲੱਗ ਜਾਾਂਗੇ। ਅਸੀਂ ਸਾਹਮਣੇ ਵਾਲੇ ਬੰਦੇ ਦੀ ਕਾਪੀ ਤਾਂ ਕਰ ਸਕਦੇ ਹਾਂ, ਆਪ ਅਸੀਂ ਬੋਲਾਂਗੇ, ਫਿਰ ਉਹਨੂੰ ਦੇਖਾਂਗੇ ਵੀ ਅੱਛਾ ਉਹਨੇ ਵੀ ਐਂ ਜੇ ਬੋਲਿਆ, ਠੀਕ ਆ ਯਾਰ, ਗੱਲ ਜੀ ਬਣੀ ਜਾਂਦੀ ਆ ਹੈ ਨਾ। ਵੀ ਮੈਂ ਜਮਾਂ ਹੀ ਉਹਦੇ ਵਾਂਗੂ ਬੋਲਣ ਲੱਗ ਜਾਣਾ, ਕਾਪੀ ਕਰਕੇ ਮੈਂ ਚੰਗੀ ਤਰ੍ਹਾਂ ਸਿੱਖ ਜਾਊਂਗਾ। ਠੀਕ ਹੈ ਜੀ, ਇਹ ਤਰੀਕਾ ਆਪਾਂ ਅਪਣਾ ਲਾਂਗੇ, ਬੈਸਟ ਵੇ ਆ ਇਹ। ਅਤੇ ਜੇ ਇਹ ਅਸੀਂ ਅਪਣਾ ਲਿਆ ਤਾਂ ਅੰਗਰੇਜ਼ੀ ਸਿੱਖਣ ਦੀ ਸਾਡੀ ਸਪੀਡ ਵੱਧ ਜਾਣੀ ਆ। ਹੁਣ ਅਗਲਾ ਕੰਮ ਦੇਖੋ ਆਪਾਂ ਇਹ ਕਰਨਾ ਹੁੰਦਾ ਵੀ ਇਹਨਾਂ 'ਚੋਂ ਆਪਾਂ ਕੁਛ ਮਰਜ਼ੀ ਕਰ ਲਈਏ, 1 2 3 ਹੈ ਨਾ। ਤਿੰਨੇ ਚੀਜ਼ਾਂ ਦੇ ਵਿੱਚੋਂ ਅਸੀਂ ਜਿੰਨੀ ਅੰਗਰੇਜ਼ੀ ਸੁਣੀ ਆ, ਅਸੀਂ 15 ਮਿੰਟ ਉਹਦੇ 'ਤੇ ਜ਼ਰੂਰ ਲਾਉਣੇ ਨੇ। ਇਹ ਤਾਂ ਦੇਖੋ ਆਪਾਂ ਆਪਦੇ ਰੂਟੀਨ 'ਚ ਕਰਤਾ, 15 ਮਿੰਟ ਹੀ ਕੱਢਣੇ ਨੇ ਦਿਨ 'ਚ। ਜੇ ਅਸੀਂ ਆਪਦੀ ਸਪੋਕਨ ਇੰਪਰੂਵ ਕਰਨੀ ਹੈ ਨਾ, ਫਲੂਐਂਸੀ ਵਧਾਉਣੀ ਆ, 15 ਮਿੰਟ ਕੱਢੋ। ਜਿੰਨਾ ਕੁਛ ਆਪਾਂ ਇਹ ਸੁਣਿਆ, ਕੋਈ ਆਪਾਂ ਵਿਸ਼ੇ 'ਤੇ ਸੁਣਿਆ ਵੀ ਹਾਂ ਯਾਰ ਉਹਨੇ ਪੋਲਿਊਸ਼ਨ 'ਤੇ ਬੋਲਿਆ ਸੀ, ਉਹ ਫਲਾਣੇ ਨੇ ਆਹ ਵਿਸ਼ੇ 'ਤੇ ਬੋਲਿਆ, ਉਹ ਸੁਣਿਆ ਸੀ, ਮੈਨੂੰ ਬੜਾ ਵਧੀਆ ਲੱਗਿਆ। ਉਹ ਆਪਾਂ ਫਿਰ ਕੀ ਕਰਨਾ, ਆਪਣਾ ਰਜਿਸਟਰ ਲੈ ਕੇ ਨਾ ਉਹਨੂੰ ਲਿਖ ਦੇਣਾ ਆਪਾਂ, ਜਿੰਨਾ ਕੁ ਸੁਣਿਆ ਸੀ। ਜਿਹੋ ਜਿਹਾ ਮਰਜ਼ੀ ਟੁੱਟਿਆ ਭੱਜਿਆ ਜਿਹੋ ਜਿਹਾ ਲਿਖਿਆ ਜਾਂਦਾ ਲਿਖ ਲਓ, ਅਤੇ ਲਿਖਣ ਤੋਂ ਬਾਅਦ ਉਹਨੂੰ ਬੋਲੋ, ਉੱਚੀ ਉੱਚੀ ਬੋਲ ਕੇ ਕੋਸ਼ਿਸ਼ ਕਰੋ, ਪ੍ਰੈਕਟਿਸ ਕਰੋ। ਅਤੇ ਜਿਵੇਂ ਜਿਵੇਂ ਅਸੀਂ ਡੇਲੀ ਪ੍ਰੈਕਟਿਸ ਕਰਦੇ ਜਾਵਾਂਗੇ, ਉਵੇਂ ਉਵੇਂ ਸਾਡੀ ਫਲੂਐਂਸੀ ਵੱਧਦੀ ਜਾਊਗੀ। ਪ੍ਰੈਕਟਿਸ ਨਾਲ ਹੋਣਾ, ਪ੍ਰੈਕਟਿਸ ਤੋਂ ਬਿਨਾਂ ਨਹੀਂ ਹੋਣਾ। ਇਹ ਵੀ ਨਹੀਂ ਹੈਗਾ ਵੀ ਅਸੀਂ ਇਹਨਾਂ ਨੂੰ ਸੁਣ ਛੱਡੀ ਚੱਲੀਏ। 15 ਮਿੰਟ ਜ਼ਰੂਰ ਕੱਢਣੇ ਨੇ, ਚਾਹੇ ਕਦੋਂ ਮਰਜ਼ੀ ਕੱਢ ਲਓ ਆਪਦੇ ਹਿਸਾਬ ਨਾਲ। ਅਤੇ ਇਹ ਕੰਮ ਆਪਾਂ ਜ਼ਰੂਰ ਕਰਨਾ। ਜਦੋਂ ਅਸੀਂ ਆਪ ਬੋਲਾਂਗੇ, ਸਾਡੀ ਕਮਾਂਡ ਉੱਤੇ ਬਣੂਗੀ, ਸ਼ਬਦ ਸਾਡੀ ਜ਼ੁਬਾਨ 'ਤੇ ਵੀ ਚੜ੍ਹਨਗੇ। ਇਹ ਤਿੰਨਾਂ ਨੂੰ ਸੁਣਨ ਨਾਲ ਸ਼ਬਦ ਸਾਡੇ ਦਿਮਾਗ 'ਚ ਸੇਵ ਹੋ ਰਹੇ ਨੇ, ਸਾਡੇ ਦਿਮਾਗ ਨੇ ਸੋਕ ਰੱਖੇ ਨੇ, ਸ਼ਬਦ ਵੀ ਅਤੇ ਹੈ ਨਾ ਵਾਕ ਵੀ। ਜਦੋਂ ਅਸੀਂ ਇਹ ਕੰਮ ਕਰ ਦਿਆਂਗੇ, ਉਹ ਸਾਡੀ ਜ਼ੁਬਾਨ 'ਤੇ ਵੀ ਆ ਜਾਣਗੇ। ਅਤੇ ਲਗਾਤਾਰ ਪ੍ਰੈਕਟਿਸ ਕਰਨ ਨਾਲ ਪਤਾ ਲੱਗੂ ਵੀ ਉਹ ਤਾਂ ਅੰਗਰੇਜ਼ੀ ਦੇ ਚਿੱਪ ਕੱਢਣ ਲੱਗ ਗਿਆ, ਉਹ ਤਾਂ ਚਪਰ ਬੋਲਦਾ, ਫੱਟੇ ਚੱਕ ਦਿੰਦਾ ਅੰਗਰੇਜ਼ੀ ਦੇ। ਇੰਨੇ ਕੁ ਕੰਮ ਆਪਾਂ ਕਰਨੇ ਨੇ। ਬਾਕੀ ਸਾਰੀਆਂ ਵੀਡੀਓਜ਼ ਤਾਂ ਤੁਸੀਂ ਦੇਖੀਆਂ ਹੀ ਨੇ। ਇਹ ਇੱਕ ਵੱਡਾ ਪ੍ਰਸ਼ਨ ਸੀਗਾ ਵੀ ਅੰਗਰੇਜ਼ੀ ਦੇ ਵਿੱਚ ਫਲੂਐਂਸੀ ਕਿਵੇਂ ਆਊਗੀ। ਜੇ ਅਸੀਂ ਇਹ ਤਰੀਕੇ ਅਪਣਾਈਏ, ਅਤੇ ਨਾਲ ਇੱਕ ਸਭ ਤੋਂ ਵੱਡੀ ਚੀਜ਼ ਹੁੰਦੀ ਆ ਰੈਗੂਲਰਿਟੀ, ਹੈ ਨਾ। ਰੈਗੂਲਰਿਟੀ ਬਣਾ ਕੇ ਰੱਖੀ, ਪ੍ਰੈਕਟਿਸ ਜਾਰੀ ਰੱਖੀ, ਤਾਂ ਅਸੀਂ ਵੀ ਅੰਗਰੇਜ਼ੀ ਨੂੰ ਬਹੁਤ ਵਧੀਆ ਤਰੀਕੇ ਨਾਲ ਬੋਲਣ ਲੱਗ ਜਾਵਾਂਗੇ, ਪੂਰੇ ਫਲੂਐਂਟ ਹੋ ਜਾਵਾਂਗੇ, ਕਦੇ ਨਹੀਂ ਅਟਕਾਂਗੇ। ਅਤੇ ਅਸੀਂ ਆਪਦੇ ਆਪ ਵੀ ਫੀਲ ਕਰਾਂਗੇ ਵੀ ਯਾਰ ਕਮਾਲ ਕਰਤੀ ਹੈ ਨਾ, ਮੈਂ ਇੰਨੀ ਵਧੀਆ ਬੋਲਣ ਲੱਗ ਗਿਆ। ਉਮੀਦ ਕਰਦੇ ਹਾਂ ਸਾਰਿਆਂ ਨੂੰ ਇਹ ਅੱਜ ਵਾਲੀ ਗੱਲ ਸਮਝ ਆ ਗਈ ਹੋਊਗੀ। ਸਾਰੇ ਜਾਣੇ ਇਸੇ ਤਰ੍ਹਾਂ ਹੀ ਸ਼ੁਰੂ ਕਰ ਦੇਣਗੇ, ਪ੍ਰੈਕਟਿਸ ਜਾਰੀ ਰੱਖਣਗੇ, ਰੈਗੂਲਰਿਟੀ ਬਣਾ ਕੇ ਰੱਖਣਗੇ, ਅਤੇ ਅੰਗਰੇਜ਼ੀ ਪੂਰੀ ਫਲੂਐਂਟਲੀ ਬੋਲਣ ਲੱਗ ਜਾਣਗੇ। ਜੇ ਮਨ 'ਚ ਹੋਰ ਕੋਈ ਵੀ ਸਵਾਲ, ਡਾਊਟ ਜਾਂ ਕਨਫਿਊਜ਼ਨ ਹੁੰਦੀ ਹੈ, ਉਹ ਕੌਮੈਂਟ ਕਰਕੇ ਪੁੱਛ ਲਿਆ ਕਰੋ, ਆਪਾਂ ਉਹਦਾ ਵੀ ਹੱਲ ਕਰ ਦਾਂਗੇ। ਅਗਲੀ ਵੀਡੀਓ ਲੈ ਕੇ ਜਲਦੀ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।